आरएसएस दे जिहड़े हाथ आ ਉਹ ਅੱਜ ਮਾਈਨੋਰਟੀ ਕਮਿਊਨਿਟੀ ਦੇ ਗਲੇ ਨੂੰ ਪੈ ਰਹੇ ਆ। ਅਸੀਂ ਆਨੇ ਜਿਹੜੀ ਸਰਕਾਰ ਨੇ ਸਾਜਿਸ਼ ਰਚੀ ਆ ਉਹਦਾ ਆਪਾਂ ਇਸ਼ਾਰਾ ਪੜੀਏ, ਉਹ ਤਾਂ ਕੋਈ ਉਹਨਾਂ ਨਾਲ ਗੱਲ ਨਹੀਂ ਕਿ ਸਾਡੇ ਭਰਾ ਨੇ ਸਾਰੇ, ਦਾਦੂ ਵਾਲ ਵੀ ਸਾਡਾ ਭਰਾ, ਅਤੇ ਪਰਿਆਂ 'ਚ ਇਹ ਕਹਿ ਦਿੰਦੇ ਨੇ ਆਮ ਪਿੰਡਾਂ 'ਚ ਵੀ ਮਰੇ ਤਾਂ ਮੁਕਰੇ ਦਾ ਕੀ ਇਲਾਜ ਆ, ਉਹਦਾ ਇਲਾਜ ਫਿਰ ਇਹੋ ਹੀ ਆ ਸੀ ਉਹਦੇ ਬੋਲੇ ਕੰਨਾਂ ਤੱਕ ਰਵਾਜ਼ ਸੁਣਾਉਣ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਫਿਰ ਰੋਸ ਪ੍ਰਦਰਸ਼ਨ ਕਰ ਰਹੇ। ਸੁਪਰੀਮ ਕੋਰਟ ਦੇ ਵੱਲੋਂ ਬੀਤੇ ਦਿਨੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਖਰੀ ਮਾਨਤਾ ਦਿੱਤੀ ਗਈ। ਇਸ ਫੈਸਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰੋਸ ਪਾਇਆ ਜਾ ਰਿਹਾ। ਦੱਸਦੇ ਕਿ SGPC ਆਗੂਆਂ ਦੇ ਵੱਲੋਂ ਕਾਲੀਆਂ ਦਸਤਾਰਾਂ ਸਜਾ ਕੇ ਹੱਥਾਂ 'ਚ ਕਾਲੀਆਂ ਝੰਡੀਆਂ ਫੜ ਕੇ ਰੋਸ ਮਾਰਚ DC ਦਫ਼ਤਰ ਅੰਮ੍ਰਿਤਸਰ ਤੱਕ ਕੱਢਿਆ ਗਿਆ ਅਤੇ ਮੰਗ ਪੱਤਰ ਵੀ ਸੌਂਪਿਆ ਗਿਆ। ਇਸ ਸੰਬੰਧੀ ਪ੍ਰਧਾਨ ਸ਼੍ਰੋਮਣੀ ਕਮੇਟੀ ਅਤੇ ਮੈਂਬਰਾਂ ਨੇ ਕਿਹਾ ਕਿ RSS ਅਤੇ ਦੇਸ਼ ਦੀ ਭਾਜਪਾ ਸਰਕਾਰ ਦੇ ਵੱਲੋਂ ਸਿੱਖ ਮਾਈਨੋਰਿਟੀ ਨੂੰ ਖਤਮ ਕਰਨ ਦੇ ਲਈ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਪਹਿਲਾਂ ਪੰਜਾਬ ਦੇ ਹਿੱਸੇ ਕੀਤੇ ਤੇ ਹੁਣ ਸਿੱਖ ਧਰਮ ਨੂੰ ਹਿੱਸਿਆਂ ਦੇ ਵਿੱਚ ਵੰਡਣ ਲਈ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਤੋਂ ਸਿੱਖ ਸਭਾ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਆ। ਉਹ ਰੋਸ ਇਸ ਗੱਲ ਦਾ ਕਿ RSS ਦੇ ਜਿਹੜੇ ਹੱਥ ਆ ਉਹ ਅੱਜ ਮਾਈਨੋਰਟੀ ਕਮਿਊਨਿਟੀ ਦੇ ਗਲੇ ਨੂੰ ਪੈ ਰਹੇ ਆ, ਔਰ ਪਿੱਛੇ ਉਹਨਾਂ ਦੇ ਮੁਖੀ ਵੱਲੋਂ ਇਹ ਬਿਆਨ ਕਿ ਇਸ ਭਾਰਤ ਵਰਸ਼ ਜਿਹੜਾ ਵੀ ਜੰਮਦਾ ਹਿੰਦੂ ਜੰਮਦਾ, ਕਿਸੇ ਨੇ ਉਹਦੇ ਉੱਤੇ ਕੋਈ ਕਟਾਕਸ਼ ਨਹੀਂ ਕੀਤੀ, ਸਾਰਿਆਂ ਨੇ ਇਸ ਗੱਲ ਨੂੰ ਜਿੱਦਾਂ ਮੰਨ ਲਿਆ ਹੁੰਦਾ ਇੱਦਾਂ ਚੱਲਿਆ। ਸਿੱਖ ਕੌਮ ਜਿਹੜੀ ਇਹਦੀ ਹੈ ਵੱਖਰੀ ਪਹਿਚਾਣ, ਅਡਰੀ ਪਹਿਚਾਣ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਖ ਪੰਥ ਦੀ ਇਹ ਨਿੱਗਰ ਪੈੜਾਂ ਪਾ ਕੇ ਇਹਦੀ ਵਿਲੱਖਣਤਾ ਵੀ ਵੱਖਰੀ, ਇਹਦੇ ਸਾਰੇ ਜਿਹੜੇ ਕਾਰਜ ਉਹ ਵੀ ਇਸ ਧਰਤੀ 'ਤੇ ਵੱਖਰੇ ਆ। ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਦਸਮ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਜਿਹੜੇ ਬਾਕੀ ਧਰਮਾਂ ਦੇ ਵਿੱਚ ਪ੍ਰਚਲਿਤ ਪ੍ਰਥਾ ਨਹੀਂ ਗਈ। ਸੋ ਸਾਰੇ ਮੁੱਢਲੇ ਸਿਧਾਂਤ ਸਾਡੇ ਦੱਬੇ ਅਤੇ ਲਤਾੜੇ ਲੋਕਾਂ ਨੂੰ ਇੱਕ ਲੜੀ ਦੇ ਵਿੱਚ ਬਣਾਉਣਾ, ਜਿਹੜੀ ਘੱਟ ਗਿਣਤੀ ਆ ਉਹਨੂੰ ਨਾਲ ਰੱਖਣਾ, ਪਰ ਅੱਜ ਉਹਨਾਂ ਦੇ ਹਿੱਤਾਂ ਨੂੰ ਸੱਟਾਂ ਮਾਰੀਆਂ ਜਾ ਰਹੀਆਂ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੁੱਚੇ ਤੌਰ 'ਤੇ ਇਹ ਇੱਕ ਵੱਡਾ ਰੋਸ ਮਾਰਚ, ਇਹ ਉਹਨਾਂ RSS ਦੇ ਜਿਹੜੇ ਹੱਥ ਵੱਧ ਕੇ ਮਾਈਨੋਰਟੀ ਕਮਿਊਨਿਟੀਜ਼ ਦੇ ਗਾਲ ਵੱਲ ਨੂੰ ਪੈ ਰਹੇ ਆ, ਉਹਦੇ ਲਈ ਅਸੀਂ ਵੱਡਾ ਜਿਹੜਾ ਆ ਇਹ ਅੱਜ ਰੋਸ ਧਰਨਾ ਜਿਹੜਾ ਆ ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਤੇ ਜਾ ਕੇ ਉੱਥੇ ਇਹ ਮੈਮੋਰੈਂਡਮ ਦੇ ਰੂਪ ਦੇ ਵਿੱਚ ਜਿਹੜਾ ਆ ਉਹ ਦਿੱਤਾ ਜਾਊਗਾ। ਵਾਹਿਗੁਰੂ ਜੀ। ਕਿਸਾਨ ਯੂਨੀਅਨਾਂ ਵੀ ਕਰ ਰਹੀਆਂ ਨੇ ਆਪਣੀਆਂ ਕੰਮਾਂ ਵਾਸਤੇ। ਸੋ ਅਸੀਂ ਜਿਹੜੀ ਸਿੱਖਾਂ ਦੀ ਸ਼ਕਤੀ 1925 ਦਾ ਐਕਟ ਜਿਹੜਾ ਤੋੜਿਆ, ਉਸ ਐਕਟ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕਰਕੇ DC ਦੇ ਸਾਹਿਬ ਨੂੰ ਮੈਂਬਰੈਂਡਮ ਦੇਣ ਵਾਸਤੇ ਜਾ ਰਹੇ। ਇੱਕ ਪਹਿਲਾਂ ਉਹਨਾਂ ਨੂੰ ਚੇਤਾਵਨੀ ਆ, ਪਹਿਲਾਂ ਤਾਂ ਹਰ ਇੱਕ ਗੱਲ ਦੀ ਇੱਕ ਮੈਂਬਰੈਂਡਮ ਹੀ ਚਾਹੀਦਾ ਹੈ ਨਾ, ਅਤੇ ਸਾਡੀਆਂ ਮੰਗਾਂ ਨੇ। ਪਹਿਲਾਂ ਕਿਸਾਨਾਂ ਨੇ ਵੀ ਤਾਂ ਮੈਂਬਰੈਂਡਮ ਦਿੱਤਾ ਸੀ, ਜਦੋਂ ਚਾਬੀਆਂ ਲਈਆਂ ਗੁਰਦੁਆਰਿਆਂ ਦੀਆਂ ਉਦੋਂ ਵੀ ਤਾਂ ਪਹਿਲਾਂ ਮੈਂਬਰੈਂਡਮ ਵੀ ਦਿੱਤੇ ਸੀ ਸਾਰੇ, ਬਾਅਦ ਹੀ ਫਿਰ ਸੰਘਰਸ਼ ਜਿਹੜਾ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਫਿਰ ਵੱਡੇ ਸੰਘਰਸ਼ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ ਆ, ਔਰ ਸੰਘਰਸ਼ਾਂ ਦੇ ਵਿੱਚ ਸਰਕਾਰਾਂ ਨੂੰ ਫਿਰ ਝੁਕਣਾ ਪੈਂਦਾ। ਹਰਿਆਣਾ ਦੇ ਸਿੱਖਾਂ ਨੂੰ ਕੀ ਮੈਸੇਜ ਦੇਣਾ? ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਆਹ ਛੋਟੇ ਭਰਾ ਬਣ ਕੇ ਅਤੇ ਨਾਲ ਵੱਡੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਚੱਲੋ, ਅਸੀਂ ਉਹਨਾਂ ਨਾਲ ਕੋਈ ਲੜਨਾ ਥੋੜ੍ਹਾ ਚਾਹੁੰਦੇ ਹਾਂ, ਜਾਂ ਸਾਡੇ ਉਹਨਾਂ ਨਾਲ ਕੋਈ ਲੜਾਈ ਥੋੜ੍ਹੀ ਆ, ਸਾਡੇ ਭਰਾ ਨੇ ਉਹ। ਅਸੀਂ ਆਹ ਜਿਹੜੀ ਸਰਕਾਰ ਨੇ ਸਾਜਿਸ਼ ਰਚੀ ਆ ਉਹਦਾ ਆਪਾਂ ਇਸ਼ਾਰਾ ਪੜੀਏ, ਉਹ ਤਾਂ ਕੋਈ ਉਹਨਾਂ ਨਾਲ ਗੱਲ ਨਹੀਂ ਕਿ ਸਾਡੇ ਭਰਾ ਨੇ ਸਾਰੇ, ਦਾਦੂ ਵਾਲ ਵੀ ਸਾਡਾ ਭਰਾ, ਬਾਕੀ ਵੀ ਸਾਡੇ ਭਰਾ ਨੇ ਸਾਰੇ। ਪਹਿਲਾਂ ਵੀ ਮੰਗ ਪੱਤਰ ਕਈ ਦਿੱਤੇ ਗਏ ਬੰਦੀ ਸਿੰਘਾਂ ਨੂੰ ਲੈ ਕੇ, ਪਰ ਸੁਣਵਾਈ ਕੇਂਦਰ ਸਰਕਾਰ ਵੱਲੋਂ ਕਿਉਂ ਨਹੀਂ ਕੀਤੀ ਜਾ ਰਹੀ? ਕੇਂਦਰ ਸਰਕਾਰ ਬੇਈਮਾਨ ਹੋ ਗਈ ਆ, ਮੁੱਕਰ ਗਈ ਆ, ਅਤੇ ਪਰਿਆਂ 'ਚ ਇਹ ਕਹਿ ਦਿੰਦੇ ਨੇ ਆਮ ਪਿੰਡਾਂ 'ਚ ਵੀ ਮਰੇ ਤਾਂ ਮੁੱਕਰੇ ਦਾ ਕੀ ਇਲਾਜ ਆ, ਉਹਦਾ ਇਲਾਜ ਫਿਰ ਇਹੋ ਹੀ ਆ ਸੀ ਉਹਦੇ ਬੋਲੇ ਕੰਨਾਂ ਤੱਕ ਰਵਾਜ਼ ਸੁਣਾਉਣ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ
रोस प्रदर्शन कर रहे। दस दें कि श्रोमणी कमेटी का इल्जाम है कि सुप्रीम कोर्ट के वलों 1925 के एक्ट के बदलाव करके हरियाणा कमेटी को बखरी मानता दे दी गई। सिख धर्म को हिस्सों के वंड के कमजोर करन दिया कोजियां चाला सरकार के वलों कीतिया जा रही है, जिसनों सिख पंथ कदे भी बर्दाश्त नहीं करेगा। अमृतसर तो हरजीत गरेवाल, पंजाबी लोक चैनल।